अच्छा जी, दीना जेहलम पंजाब पाकिस्तान तो एक मेरी भैन ने 25,000 रुपया मस्जिद के फर्श की टाइल लगवाण वास्ते हिस्सा पाया। अल्लाह पाक उन्हां दा दित्ता कबूल ते मकबूल फरमावे। अल्लाह पाक तमाम परेशानियां मुसीबतों तो भी महफूज फरमावे। अल्लाह पाक उन्हां दे कारोबार मालो जाने च भी खैरो बरकत देवे। जेड़ा कि उन्होंने हिस्सा पाया है उन्हां दा अल्लाह ताला कबूल ते मकबूल करे। मेरे को अमानत आई है मस्जिद की, और मस्जिद की टायल लगवाण वास्ते ना अगर असी मस्जिद के अंदर और सेने च जेड़ा कि यानी कि असी बरांडा बनवाया, अगर तो असी वो दोनों ही कवर करने हैं तो रुपया लगता है जी 2 लाख। 2 लाख भी लगती अच्छी जी टायल आ, मुकम्मल खर्चा। तो जी अगर नॉर्मल लगवाइए तो फिर तकरीबन कोई 20-25,000 30,000 कम खर्चा आ जाना, यानी कि 1,70,000 के लगभग आ जाना। तो जे अगर कला मस्जिद के अंदर लवाइए तो फिर खर्चा होना जी भाई जी 1,30,000-35,000 रुपया। ठीक है, और हुण मेरे को जिवें अमानत आती कि ये पैसे हुण समझो कि असां टायल वास्ते जमा करने ने इंशाल्लाह ताला, फर्शी टायल जी कि चीनी की चंगी टायल है। ठीक है, तो वैसे तो एक मेरी भैन ने तकरीबन कुछ दिन पहले राबता किया सी, आख्या सी, लेकिन उन्होंने बाद मुड़ पता नहीं उन्होंने माइंड चेंज हो गया या फिर नहीं पहुँच पाए या जो भी है, बाद मतलब उन्होंने मेरे नाल राबता कोई नहीं किया। ठीक है, तो जेडे मेरे बहना भाई मस्जिद की टायल वास्ते पैसे भेजना चाहते ने मोस्ट वेलकम। नंबर सामने स्क्रीन पर शो हो रहा, अगर ट्रस्ट करते हो तो मेरे नाल राबता कर सकते हो बिना झिझक। ठीक है, पहले भी जी अमानत आई उनके तो लाई है अलहमदुल्ला, और मजीद मेरे को तकरीबन 40-45,000 रुपया पहले पैसों चू मेरे को मौजूद पिया हो। ठीक है, तकरीबन 25 हो गया, 60-65,000 रुपया हो गया। इंशाल्लाह ताला जिमें ही पूरे हो गए मैं इंशाल्लाह ताला जाके फर्शी टाइल जी लगवा के मुकम्मल करनी है। वैसे तो अल्लाह पाक के घर का जितना काम करवाई जाओ ना, चाहे जितना चेर मर्जी करवाई जाओ खत्म नहीं होता। मतलब एक सीलिंग करवा और पर रंग करवाओ, ये वो जितना भी काम जितना खूबसूरत बना लो ना अल्लाह पाक के घर नू इंसान बना सकता है। ठीक है, लेकिन हुण मेन काम जड़ा ना वो फर्शी टाइल आ, उनके वास्ते जो कि मेरी भैन ने पैसे भेजे ने वो भी मेरे को अमानत है। मजीद कोई मेरा भैन भाई भेजना चाहता है तो राबता कर सकता है। जजाक अल्लाह खैरा। बिस्मिल्लाह रहमान रहीम, अस्सलाम वालेकुम, की हाल चाल ने सारे, अल्लाह का शुक्र है असी बिल्कुल ठीक ठाक, थोड़े की हाल चाल ने। सुबह बखैर नवे व्लॉग वेलकम हो गया सारे भैनों भाइयों का। तकरीबन 4-5 दिहाड़े तो हो चले ने, हफ्ते वाले दिन मेरे ख्याल है असी वापस आए सी, ते कोई इन्होंने अंडा शंडा कुछ भी नहीं दिता उदन का। वैसे मैंने एक कमेंट वेखन मिलिया कि यह भाई अफ्रीकन बर्ड ने यह मतलब इन्हें इस तरह ही रेंदे ने, कोई अंडे उंडे नहीं देंगे। मैंने इस गल की नहीं समझ आती तो फिर इन्हों की पैदावार किस तरह बढ़ती है जी, अगर ये अंडे नहीं देंगे तो कोई हल है इन्हों का? तो तुम कॉमेंट करके लाजमी दसना। जिस भैन ने मैंने एक कमेंट किया कहती सी तकरीबन मेरे को काफ़ी देर रहे कोई इन्होंने अंडा उंडा नहीं दिता है, तो इन्हों की पैदावार किस तरह मतलब बढ़ती है या फिर कोई वैसे ही ज़्यादातर उधर ही इन्हों की कोई है मतलब की कहते ने नर्सरी वगैरह जेड़ा कि इन्हों की कोई मतलब कि किसी किस्म की पैदावार हो ही नहीं रही, ना अंडे दे रहे ने ना मतलब कि अंडे ही देने होंगे इन्होंने जानवर ने, और की देना होंगे जानवर कह गया परिंदे ने, परिंदे सॉरी जानवर मैं कह गया। तो मतलब कि इन्हों की किस तरह पैदावार बढ़नी है ये जरूर कॉमेंट करके दसो, या फिर साढ़े को इस तरह चारे दे चारे ही रहने हैं। बाकी रह गया जी राती आसिया क्यों नाराज है गई सी, सारे भैन भाइयों ने तकरीबन गैस यही लाया कि तुसीं उन्हूं अज सैर सपाटे ते नहीं लैके गए तां करके नाराज़ हैगी। इस गल तो भी शायद हो सकता है, लेकिन कोई वजह सामने भाई कोई नहीं आई, मैं तो बड़ी कोशिश की कोई वजह नहीं सामने आई है। क्यों आसिया हाले तक वेख मूड उतरिया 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 रगा फिरदा कि मैनू तो कोई गल नहीं समझ नहीं आ रही। असी नाश्ता पानी अलहमदुल्ला कर लिया, तकरीबन 8 बजन आए आ, तो असी निकलते हाँ हूँ जाके, मिस्त्री भाई भी आ गए उन्हें तकरीबन, अली ने भी नाल उन्हें दे लगना है। अम्मी थोड़ी तबीयत कैसी है, को बल है हैं? खैर थल दाना शाज इत दवाई ले आओ तू सी हैं? पिछले पैर लवनी होंगी शहरों नहीं लैनी दवाई क्यों
ਚੱਜ ਦੇ ਡਾਕਟਰ ਕੋਲ ਲੈ ਲਓ ਇੱਕੋ ਵਾਰੀ, ਰੋਜ਼ ਰੋਜ਼ ਤੁਰਿਆ ਰਹਿਣਾ। ਤੇ ਤੂੰ ਭਾਪ ਲਵਾਈ ਆਏ ਬਾਪ ਵੀ ਲਾ ਦਿੰਦਾ ਤਾਂ ਹੀ ਸੀਨਾ ਸਹੀ ਹੋਣਾ। ਇਹਦੇ ਅੱਬੂ ਹੋਰੀ ਨੇ ਤੇ ਉਹ ਵੀ ਬਿਮਾਰ ਹੋਏ ਪਏ ਔਰ ਥੱਲੇ ਹੀ ਲੰਮੇ ਪੈ ਗਏ ਸੀ। ਕਾਲਜ ਦੀ ਛੁੱਟੀ ਹੈ, ਲੈ ਅੱਬੂ ਦਵਾਈ। ਅੰਮੀ ਨੂੰ ਵੀ ਮਿਨਾ ਤਰਲਾ ਕਰਕੇ ਤੇ ਲੈ ਜਾ ਜੇ ਜਾਂਦੀ ਹੈ। ਹਾਂ ਕੋਸ਼ਿਸ਼ ਕਰ ਨਾ ਜਾਵੇ, ਪਿਛਲੇ ਟਾਈਮ ਫਿਰ ਇੱਥੋਂ ਲੈ ਆਵਿਆ। ਠੰਡ ਆ ਗਈ ਹੈ ਬਾਈ ਜੀ, ਠੰਡ ਹੁਣ ਮੋਟਰਸਾਈਕਲ 'ਤੇ ਤਾਂ ਇੰਨੀ ਠੰਡ ਲੱਗਦੀ ਹੈ ਨਾ ਜਿਵੇਂ ਚੰਗਾ ਭਲਾ ਸਿਆਲਾ ਆ ਗਿਆ ਹੋਵੇ। ਵੈਸੇ ਵੀ ਰਾਤ ਨੂੰ ਹੁਣ ਕੰਬਲਾਂ ਦੇ ਵਿੱਚ ਸਮੀਦਾ, ਪੱਖਾ ਹਲਕਾ ਹਲਕਾ ਚਲਾ ਦੇਈਦਾ ਕਿ ਮੱਛਰ ਨਾ ਆ ਕੇ ਲੜਨ, ਅਤੇ ਠੰਡ ਕਾਫੀ ਲੱਗਦੀ ਆ। ਬਾਹਰ ਨਹੀਂ ਹੁਣ ਬੰਦੇ ਕੋਲ ਸੌਣ ਹੁੰਦਾ, ਕਿਉਂ ਮੋਟਿਆ ਬਾਹਰ ਸੌਣਾ? ਨਹੀਂ ਮੈਂ ਤਾਂ ਆ ਕੇ ਬਾਹਰ ਸੌਂਦਾ ਹੈਗਾ ਬਾਈ ਜੀ। ਇਹ ਦੇਖੋ ਸਗੋ ਉਹ ਵੜਦੀ ਪਈ ਵਿੱਚ, ਉਹ ਵੜ ਗਈ, ਆ ਜਾ ਵੜ ਗਈ ਵਿੱਚ। ਹਾਂਜੀ ਕੱਲ੍ਹ ਤਕਰੀਬਨ ਜੀ 9 ਵਜੇ, 9:30 ਵਜੇ ਕੰਮ ਸ਼ੁਰੂ ਹੋਇਆ, ਅੱਜ 8 ਵਜੇ ਕੰਮ ਰੈਡੀ ਹੈ ਮਾਸ਼ਾਅੱਲਾ। ਅਤੇ ਅੱਜ ਜਿਹੜਾ ਨਾ ਦੂੜਾਂ ਪਾੜ ਦੇਣੀਆਂ ਮਿਸਤਰੀ, 3 ਮਜ਼ਦੂਰ ਨੇ ਤੇਰੇ ਨਾਲ। ਕੱਲ੍ਹ ਵੀ ਕੰਮ ਬਥੇਰਾ ਹੋਇਆ, ਅੱਜ ਵੀ ਨੇੜੇ ਲਾ ਦੇਣਾ। ਮਿਸਤਰੀ ਦੀਆਂ ਨਹੀਂ ਦੂੜਾਂ ਪੱਟਣੀਆਂ, ਕੰਮ ਦੀਆਂ ਦੂੜਾਂ ਪੱਟਣੀਆਂ ਨੇ। ਮਿਸਤਰੀ ਨੂੰ ਮੈਂ ਆਖਿਆ ਦੂੜਾਂ ਪਾੜਦੇ ਜ਼ਰਾ ਕੰਮ ਦੀਆਂ। ਕੋਈ ਵੀ ਚੀਜ਼ ਹੈ ਨਾ, ਜਾਨਵਰ ਹੈ ਇਨਸਾਨ ਹੈ, ਆਜ਼ਾਦ ਹੋਵੇ ਨਾ ਤਾਂ ਫਿਰ ਉਹ ਸਮਝੋ ਕਿ ਨਾ ਆਪਣੇ ਆਪ ਨੂੰ ਬਹੁਤ ਅੱਛਾ ਫੀਲ ਕਰ ਰਿਹਾ ਹੁੰਦਾ। ਜਿਸ ਤਰ੍ਹਾਂ ਕਿ ਬੱਕਰੀਆਂ ਵੇਖੋ ਤੁਸੀਂ ਕਿਵੇਂ ਸਕੂਨ ਨਾਲ ਬੈਠੀਆਂ ਹੋਈਆਂ ਨੇ ਖੁੱਲੀਆਂ। ਅਤੇ ਇਹਦੇ ਇੱਕ ਸਾਡੀ ਬੱਕਰੀ ਵੀ ਆਈ, ਪਤਾ ਨਹੀਂ ਉਹ ਕੀ ਦੇ, ਉਹ ਵੀ ਨਰੜੀ ਹੋਈ ਆਏਗੀ। ਕੱਲ੍ਹ ਉੱਥੇ ਬੱਝੀ ਹੋਈ ਸੀ, ਉਹ ਵੀ ਤਕਰੀਬਨ ਨਾ ਬਿਲਕੁਲ ਹੀ ਕਮਜ਼ੋਰ ਹੋਈ ਖੜੀ ਆਏ, ਅਤੇ ਉਹ ਮੈਂ ਇੱਧਰ ਵੇਖ ਰਿਹਾ, ਮੈਂ ਸ਼ਾਇਦ ਇਹਦੇ ਛੱਡੀ ਇੰਨੇ ਕੀ ਪਤਾ ਨਹੀਂ ਹੈ। ਉਹ ਜਿਹੜੀ ਬੈਠੀ ਹੈ ਅੱਜ ਤਾਂ ਸਕੂਨ ਨਾਲ ਬੈਠੀ ਹੋਈ ਹੈ, ਕੱਲ੍ਹ ਬੜੀ ਔਖੀ ਔਖੀ ਬੈਠੀ ਹੋਈ ਹੈ ਵਿਚਾਰੀ। ਦੇ ਪੈਰ ਹੀ ਸੁੱਜ ਗਏ ਹੋਏ ਨੇ ਵਿੱਚ, ਲੱਤਾਂ 'ਤੇ ਪਾ ਪਾ ਕੇ ਨਾ ਹੁੰਦਾ ਰੱਸਾ। ਮਿਸਤਰੀ ਨੇ ਨਾਲ ਮਜ਼ਦੂਰ ਨੂੰ ਵੀ ਮਿਸਤਰੀ ਬਣਾ ਦੇਣਾ, ਸਹੀ ਹੈ ਨਾ। ਇੱਕ ਸਾਈਡ ਜੀ ਅਲਹਮਦੁਲਿਲਾ ਮੁਕੰਮਲ ਹੋ ਚੁੱਕੀ ਹੈ, ਔਰ ਦੂਸਰੀ ਸਾਈਡ 'ਤੇ 10 ਵਾਰ ਜਿਹੜੇ ਨਾ ਲਾਣੇ ਵਾਲੇ ਰਹਿ ਗਿਆ, ਬਾਕੀ ਫਰੰਟ 'ਤੇ ਲੱਗਣ ਗਏ 2 ਪਿੱਲਰ, ਅਤੇ ਉੱਤੇ ਵੀ ਤਕਰੀਬਨ 4 ਵਾਰ ਮਿਸਤਰੀ ਉੱਤੇ ਟਪਾਉਣੇ ਨੇ, ਇਹਦੇ ਮੱਥੇ 'ਤੇ ਬਾਲਿਆਂ ਦੇ ਉੱਤੇ 6 ਵਾਰ, ਸਹੀ ਆ। 2-4 ਵਾਰ ਇਹ ਅਤੇ 2 ਉੱਤੇ ਬਨੇੜੇ ਵਾਲੇ, ਸਹੀ ਹੋ ਗਏ। ਇੱਟਾਂ ਵੀ ਸਾਡੀਆਂ ਨੇੜੇ ਲੱਗੀਆਂ ਪਈਆਂ ਨੇ, ਤਕਰੀਬਨ 1000 ਆਪਾਂ ਨੂੰ ਹੋਰ ਮੰਗਾਉਣੀ ਪੈਣੀ ਹੈ। ਬੂਹਾ ਵੀ ਲਾਉਣਾ, ਦਰਵਾਜ਼ਾ ਵੀ ਲੱਗਣਾ, 500 ਬੜੀ ਹੈ, 1000 ਲੱਗ ਜਾਣੇ। ਚਲੋ 1000 ਹੀ ਲੈ ਲੈਂਦੇ ਹਾਂ। ਔਰ ਦੀਵਾਰ ਨੂੰ ਕੀ ਕਰ ਸਾ ਭਲਾ, ਟੋਟਾ ਜਿਹੜਾ ਗਿਰਾਣਾ ਪੌਸੀ ਜਾਂ ਇਹਨੂੰ ਕੰਮ ਆ ਜਾਸੀ, ਆ ਵਾਲਾ ਵਾਸ਼ਰੂਮ ਤਾਂ ਹੀ ਹੈ, ਡੇਗਣੀ ਪਾਉਣੀ। ਹਾਂ ਹਾਂ ਚਲੋ ਆਇਆ ਟੋਟਾ ਡੇਗ ਕੇ ਅਤੇ ਇੱਕੋ ਜਿਹੀ ਕਰ ਲਵਾਂਗੇ, ਇਹ ਨਾ ਆਪ ਹੀ ਹੱਥਾਂ ਨਾਲ ਆਇਆ। ਤੁਸੀਂ ਆਪ ਹੀ ਜੋੜੀਆਂ ਨਹੀਂ ਤਾਂ ਸਹੀ ਹੈ, ਮਿਸਤਰੀ ਪੂਣਾ ਕਰਦੇ ਰਹੋ ਹੈ। ਬਾਕੀ ਵਾਸ਼ਰੂਮ ਵਾਲਾ ਹੀ ਹਾਲ ਕੋਈ ਨਹੀਂ ਹੈਗਾ, ਬਿਲਕੁਲ ਹੀ ਟੁੱਟਾ ਬੱਜਾ ਪਿਆ ਹੈ, ਕਿਉਂ ਕੁਛ ਸ਼ਾਇਦ ਵਾਸ਼ਰੂਮ ਵੀ ਸਾਰਾ ਟੁੱਟਾ ਬੱਜਾ ਪਿਆ, ਹਾਂ ਬੇਕਾਰ ਹੋਇਆ ਪਿਆ, ਨਾ ਦਰਵਾਜ਼ਾ ਹੈਗਾ, ਇਦੋਂ ਵੀ ਸਾਰਾ ਟੁੱਟਾ ਪਿਆ, ਅਤੇ ਵਿੱਚ ਹੀ ਕੋਈ ਹਾਲ ਨਹੀਂ ਹੈਗਾ। ਇਹਦੇ 'ਤੇ ਪੈਸੇ ਲਾਈਏ ਤਾਂ ਤਕਰੀਬਨ 50-60 ਹਜ਼ਾਰ ਦੇ ਲਗਭਗ ਲੱਗ ਹੀ ਜਾਣਾ।
मजा आ गया। चलो वेखी जासी आपे गुंजाइश हो तो बना दी सी तो मुड़ा दरवाजा तो लाई दरवाजे कहानी बड़ी मुश्किल गुंजाइश कड़ी है बस अल्लाह जात पाक देसी गए इंशाल्लाह ताला अल्लाह सोने दे घर च उम्मीद तो परलियां इट्टा भी जड़ियां ना वो चक लई है आहो पांच एक सौ मंगाने ना और के ना मंगाई अल आहो चलो जिस टाइम कोई पांच सौ रहेगी ना खर्चा तो तेन पता है पचहत्तर छिहत्तर हजार होया भी खड़ा है इटा जड़िया सारिया वो एक बार चवा लेना सारा इटरोड़ा जेड़ा तेरे घर पे या उदले पे जितनिया भी है ते फिर बाद वादी घाटी जड़ी है ना वेखा गया है आहो चलो इस घर का मुड़ सारा सरकाटी तू ही चलना चलो सही है अजे अगलिया मुका ल अजे तक तकरीबन इन्हों के भी आप साढ़े छे हजार देना है जड़िया वह पै गई ने बेच परलिया जे आप दीवार बनाते फिर समझो अपन डबल पाने पैने जे दीवार अपनी बनाते फिर वह डबल पाने जगह थोड़ी बचनी है चलो ये सांझी का दो गई है तो उनके बेच अपना की ना आ दोनों का रल गया दुआडा हो गया हाँ हाँ चलो ये भी सही हो गया टरोड़ा पिया ये कोई पांच सौ दे लग भाग ही है समझो कि एक पिलर दिया इटा ये तीन चार सौ ही है आहो दीवार दे वेच ये लग जांदा ना ओली दे पर आ जड़ी और दीवार नहीं पांदे पे इंदे लग जांदा ना चलो कोई नहीं साबे इटा भी वेच रहन गियां रल मिल जासी काम रल मिल जासी काम मैं मत्थे ते ला लिसा जड़ा जे तो मेरा इरादा है भाई अगर उन्हें बन जाता ना तेरा वो बरांडा लेकिन बनना कोई नहीं उधरिया इटा ही खत्म हो गया है थोड़िया जी पे हाँ औरली दीवार मसा खड़ी होनी औरली दीवार खड़ी होनी है पिलर दो लगने ने उत्ते चार वार लगने ने ला लें हिसाब किताब आपे वेखी जासी आहो हले तक है चा चूके अंदर सटाने न ਇਹਦੇ ਹੇਠ ਵੀ ਇਹਦੀ ਇੱਟਾਂ ਹੋਣੀਆਂ ਨਾ ਇਹਦੇ ਆਹ ਗਾਰੇ ਥੱਲੇ ਹੁੰਦੇ ਅੱਗੇ ਗਾਇਜ਼ ਡੇਰਾ ਵੇਖੋ ਕਿੱਡਾ ਸੋਹਣਾ ਕਿਸੇ ਨੇ ਮਾਸ਼ਾਅੱਲਾ ਬਣਾਇਆ ਚੈੱਕ ਕਰੋ ਤੁਸੀਂ ਪਲਸਤਰ ਕਰਕੇ ਤੂਤ ਸ਼ੂਤ ਲਾ ਕੇ ਪੌਦੇ ਲਾ ਕੇ ਠੰਡੀ ਛਾਂ ਬਣਾਈ ਹੋਈ ਹੈ ਨਲਕਾ ਵੀ ਲੱਗਿਆ ਹੋਇਆ ਸਭ ਤੋਂ ਪਹਿਲੇ ਤਾਂ ਪਾਣੀ ਪੀਂਦੇ ਆ ਨਲਕੇ ਤੋਂ उस तो बाद कुछ गल्लां करनियां तुहाडे नाल उत्थे सकून नाल बह के करते हैं पानी भी माशाल्लाह बेहतरीन है ठंडा भी है मिठा भी है गल्लां मैं कुछ ये करना चाहता सी कि काफ़ी जगह पर सुनया कि भैणां भरावां दा माण होंदियां ने अगर किसी भी जगह पर भरा नूं तकलीफ होवे ना कदे भी दुख आवे भाई नूं ते भैण सब तो अगे हुंदी आ सब तो पहले आके भैण ही पुछदी है तो वाकई ये शक कोई नहीं है गाइज बिल्कुल कोई शक नहीं है जिनी बारी भी मेरे नाल कोई दुख तकलीफ बनी है सब तो पहले तो मेरी बीवी मेरे नाल होंदी आ उस तो बाद फिर भैन माँ प्यो ठीक है तो जो तो फिर भैणा के हक कोई काम शाम मैं करवा रहा होव या मतलब एक भैणा कोई दुख तकलीफ हो मैनू आप नू भाई बहुत ज़्यादा दुख तकलीफ पहुँचती है लिहाजा मैं हूँ ये काम करवा रहा ना अपनी भैन का चाहे जो भी है बरांडा हैगा अगे चार दीवारी का काम है उस विच मैं मतलब जिन्ने को उन्दे मेरे को अमानत सी वह भी उन्दे ते समझो को ला दी है बाकी तो दस्या सी परसों मेरी एक सिस्टर ने कैनेडा च पैसे भेजन और उन्हें मैं ये गल की सी अपने घर के किसी भी जगह पर तेनू लोड़ पवे तो तू लगा सकता लेकिन मैं अपने घर च नहीं लाए अपने मतलब पैसे नहीं मैं प्यारे किए मैं आखिर उनके दरवाजा नहीं है दरवाजा लैके जाने हूँ भी तकरीबन काफ़ी समझो कि पैसे लाने पैने ने
ਪਹਿਲੇ ਵਾਲੀ ਸਾਰੀ ਹੁੰਦੀ ਅਮਾਨਤ ਜਿੰਨੀ ਕਹਿ ਗਈ ਸੀ 50,000 ਪਹਿਲੇ ਹੈਗਾ ਸੀ 12-13,000 15,000 ਬਚਿਆ ਉਹ ਦਰਵਾਜ਼ਾ ਲੈ ਲਿਆ ਮਜ਼ੀਦ ਜਿਹੜੇ ਕੁਛ ਅਮਰੀਕਾ ਤੋਂ ਇੱਕ ਸਾਡੇ ਭਾਈ ਨੇ ਜਾਂ ਭੈਣ ਨੇ ਉਹਨਾਂ ਨੇ ਭੇਜੇ ਸਨ ਉਹ ਮਤਲਬ ਵਿੱਚ ਇਨਵੈਸਟ ਕਰ ਦਿੱਤੇ ਆ ਅਤੇ ਮਜ਼ੀਦ ਅਜੇ ਤਕਰੀਬਨ ਕੋਈ 20-25,000 ਮਜ਼ੀਦ ਲਾਉਣਾ ਪੈਣਾ ਅਤੇ ਮੈਂ ਆਪਣੀ ਭੈਣ ਤੋਂ ਪਿਆਰਾ ਨਹੀਂ ਕਰਨਾ ਠੀਕ ਹੈ ਨਾ ਮੇਰੇ ਕੋਲ ਜਿੰਨੇ ਕੋਈ ਪਏ ਆ ਮਤਲਬ ਕਿ ਨਾ ਮੇਰੀ ਮਿਹਨਤ ਦੇ ਆ ਜੋ ਵੀ ਹੈਗਾ ਯੂਟਿਊਬ ਦੀ ਕਮਾਈ ਹੈ ਤੁਹਾਡੇ ਸਾਹਮਣੇ ਆ ਹੋਰ ਮੈਂ ਮਤਲਬ ਕਿ ਕਈਆਂ ਛਈਆਂ ਤਾਂ ਮਾਰਦਾ ਕੋਈ ਨਹੀਂ ਯੂਟਿਊਬ ਵੀ ਚਲਾਉਣਾ ਕੋਈ ਐਡਾ ਆਸਾਨ ਨਹੀਂ ਹੈਗਾ ਕੰਟੈਂਟ ਲੱਭਣਾ ਰੋਜ਼ਾਨਾ ਦੀ ਬੁਨਿਆਦ 'ਤੇ ਵੀਡੀਓ ਬਣਾਉਣਾ ਅਪਲੋਡ ਕਰਨਾ ਔਰ ਮਤਲਬ ਕਿ ਆਈਡੀਆ ਰੋਜ਼ ਜ਼ਿਹਨ 'ਤੇ ਲਿਆਉਣਾ ਇਹ ਵੀ ਕੋਈ ਸੌਖਾ ਨਹੀਂ ਹੈਗਾ ਕਿਸ ਮੌਜੂ 'ਤੇ ਵੀਡੀਓ ਬਣਾਈਏ ਕਿਸ 'ਤੇ ਨਾ ਬਣਾਈਏ ਇਹ ਵੀ ਬਹੁਤ ਹੀ ਮੁਸ਼ਕਿਲ ਕੰਮ ਆ ਠੀਕ ਹੈ ਦੋ ਵੀਡੀਓ ਮੈਂ ਲਾਉਣੀਆਂ ਹੁੰਦੀਆਂ ਨੇ ਦੋ ਵੀਡੀਓ ਮਰ ਕੇ ਮੈਂ ਮਸਾਂ ਦਿਹਾੜੀ ਪੂਰੀ ਭੱਜ ਭਜਾ ਕੇ ਅਤੇ ਪੂਰੀਆਂ ਕਰਦਾ ਅਤੇ ਇਹ ਵੀ ਮਤਲਬ ਹੈ ਕਿ ਨਾ ਇੱਕ ਮਿਹਨਤ ਹੈ ਕੜੀ ਮਿਹਨਤ ਹੈਗੀ ਇਹਦੇ 'ਤੇ ਇਹ ਨਹੀਂ ਹੈ ਕਿ ਹਾਰਡ ਵਰਕਿੰਗ ਆ ਠੀਕ ਹੈ ਸਮਾਰਟ ਵਰਕਿੰਗ ਜ਼ਰੂਰ ਹੈ ਲੇਕਿਨ ਮਿਹਨਤ ਇਹਦੇ 'ਚ ਬਹੁਤ ਜ਼ਿਆਦਾ ਔਰ ਤੁਹਾਡੇ ਸਾਹਮਣੇ ਜੋ ਵੀ ਮੇਰੇ ਅਲਹਮਦੁਲਿਲਾ ਜਿਤਨੇ ਕੁ ਆਉਂਦੇ ਆ ਉਹਨਾਂ 'ਚ ਜਿਹੜੇ ਬਾਅਦ 'ਚ ਬਚਾ ਜਾਵਣ ਉਹ ਕੋਸ਼ਿਸ਼ ਕਰੀਂਦੀ ਹੈ ਕਿਸੇ ਭੈਣ ਭਾਈ ਦੇ ਕੰਮ ਆ ਜਾਵਣ ਜਾਂ ਫਿਰ ਆਪਣੇ ਘਰ 'ਚ ਕੰਮ ਆ ਜਾਵਣ ਐਤਕੀ ਅਲਹਮਦੁਲਿਲਾ ਮੇਰੇ ਕੋਲ ਜਿਹੜੇ ਕੋਈ 30-35,000 ਬਚਿਆ ਹੋਇਆ ਉਹਦੇ 'ਚ ਕੋਈ 25,000 ਮੈਂ ਉਹ ਲਾਉਣਾ ਵੀ ਪਿਆ ਨਾ ਮੈਂ ਪਿਆਰਾ ਨਹੀਂ ਕਰਨਾ ਠੀਕ ਹੈ ਨਾ ਅਤੇ ਲਿਹਾਜ਼ਾ ਭੈਣਾਂ ਜਿਹੜੀਆਂ ਨਾ ਉਹ ਬੜੀਆਂ ਪਿਆਰੀਆਂ ਹੁੰਦੀਆਂ ਨੇ ਭੈਣਾਂ ਨੂੰ ਭਰਾ ਬਹੁਤ ਪਿਆਰੇ ਹੁੰਦੇ ਆ ਅਤੇ ਮੇਰਾ ਜ਼ਿਹਨ ਇਹੀ ਹੁੰਦਾ ਕਿ ਕਦੇ ਵੀ ਦੁੱਖ ਤਕਲੀਫ ਮੇਰੀ ਭੈਣ ਨੂੰ ਕਿਸੇ ਨੂੰ ਵੀ ਨਾ ਪਹੁੰਚੇ ਔਰ ਰੱਬ ਦੀ ਜ਼ਾਤ ਪਾ ਕੇ ਯਕੀਨ ਕਰੋ ਸ਼ਾਇਦ ਬਲਕਿ ਯਕੀਨਨ ਮੈਂ ਯਕੀਨ ਨਾਲ ਕਹਿ ਸਕਣਾ ਕਿ ਅੱਲਾਹ ਤਾਲਾ ਵੀ ਮਿਹਰਬਾਨ ਇਹ ਭੈਣਾਂ ਦੇ ਸਦਕੇ ਨਾਲ ਹੀ ਹੋਇਆ ਹੋਇਆ ਠੀਕ ਆ ਅਲਹਮਦੁਲਿਲਾ ਜਦਣ ਤਾਂ ਮੈਂ ਭੈਣਾਂ ਦੇ ਸੰਗ ਰਲਿਆ ਜਾਂ ਭੈਣਾਂ ਦਾ ਸਾਥ ਦੇਣ ਲੱਗਾ ਉਦਣ ਦੀਆਂ ਅੱਲਾਹ ਦੀਆਂ ਮੈਨੂੰ ਖੈਰਾਂ ਹੋ ਗਈਆਂ ਨੇ ਰੱਬ ਸੋਹਣੇ ਦੀ ਬੜੀ ਕਰਮ ਨਵਾਜ਼ੀ ਮੇਰੇ 'ਤੇ ਹੋ ਗਈ ਆ ਔਰ ਸ਼ੁਕਰ ਰੱਬ ਦੀ ਜ਼ਾਤ ਪਾਕ ਦਾ ਕਦੀ ਉਸ ਸੋਹਣੇ ਨੇ ਰੱਬ ਦੀ ਜ਼ਾਤ ਪਾਕ ਨੇ ਕਦੀ ਕਿਸੇ ਦਾ ਮੁਤਾਜ ਨਹੀਂ ਬਣਾਇਆ ਜਦੋਂ ਵੀ ਕੋਈ ਥੋੜ ਹੋਈ ਹੈ ਰੱਬ ਦੀ ਜ਼ਾਤ ਪਾਕ ਨੇ ਕਿਸੇ ਨਾ ਕਿਸੇ ਬਹਾਨੇ ਨਾਲ ਵਸੀਲੇ ਨਾਲ ਮੇਰੀ ਉਹ ਥੋੜ ਪੂਰੀ ਕੀਤੀ ਆ ਸ਼ੁਕਰ ਹੈ ਉਸ ਸੋਹਣੇ ਦੀ ਮਾਲਿਕ ਦੀ ਜ਼ਾਤ ਦਾ ਅਤੇ ਕੋਸ਼ਿਸ਼ ਇਹੀ ਕਰਿਆ ਕਰੋ ਭੈਣਾਂ ਦਾ ਹੱਕ ਉਹਨਾਂ ਨੂੰ ਜ਼ਰੂਰ ਦਿੱਤਾ ਕਰੋ ਅਗਰ ਤੁਸੀਂ ਆਪਣੇ ਕੋਲੋਂ ਨਾ ਦੇ ਸਕੋ ਨਾ ਤਾਂ ਜੋ ਉਹਨਾਂ ਦਾ ਹੱਕ ਹੋਵੇ ਨਾ ਉਹ ਕੰਮ ਅਜ਼ ਕੰਮ ਉਹਨਾਂ ਦਾ ਜ਼ਰੂਰ ਦਿੱਤਾ ਕਰੋ ਮੇਰਾ ਇੱਕ ਤੁਹਾਨੂੰ ਪੂਰੀ ਪਬਲਿਕ ਨੂੰ ਮੈਸੇਜ ਹੈ ਹਾਲਾਂਕਿ ਸਾਡੇ ਮਾਸ਼ਰੇ ਦੇ ਅੰਦਰ ਬਹੁਤ ਜ਼ਿਆਦਾ ਇਹ ਲੋਕ ਸੋਚਦੇ ਨੇ ਕਿ ਬੇਟਾ ਹੋਵੇ ਬੇਟੀ ਨਾ ਹੋਵੇ ਠੀਕ ਹੈ ਨਾ ਬੇਟੀ ਮਤਲਬ ਇਹ ਹੋ ਗਈ ਨਾ ਅਤੇ ਜਾਇਦਾਦ ਜਿਹੜੀ ਹੈ ਨਾ ਉਹ ਬੇਟੀ ਦੇ ਨਾਂ ਹੀ ਲੱਗ ਜਾਣੀ ਹੈ ਬੇਟਾ ਹੋਇਆ ਤਾਂ ਚਲੋ ਬੇਟਾ ਸੰਭਾਲ ਲਈ ਸੀ ਕੀ ਖੱਟਣਾ ਹੈਗਾ ਜਦੋਂ ਸਾਡਾ ਜ਼ਮੀਰ ਹੀ ਮਿੱਟੀ ਅਸੀਂ ਖੁਦ ਮਿੱਟੀ ਦੇ ਬਣੇ ਹੋਏ ਹਾਂ ਅਤੇ ਫਿਰ ਮਿੱਟੀ 'ਚ ਚਲੇ ਜਾਣਾ ਤਾਂ ਐਸਾ ਜ਼ਿਹਨ ਬਿਲਕੁਲ ਰੱਖਣਾ ਨਹੀਂ ਚਾਹੀਦਾ ਠੀਕ ਹੈ ਸਾਡੇ ਸਾਹਮਣੇ ਦੀ ਗੱਲ ਹੈ ਸਾਡੀ ਵਾਲਦਾ ਸਾਹਿਬਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਿਆ ਠੀਕ ਹੈ ਜਦੋਂ ਤਕਰੀਬਨ ਅਸੀਂ ਘਰ ਬਣਾਉਣ ਵਾਸਤੇ ਇੱਧਰ ਉੱਧਰ ਭਟਕ ਰਿਹਾ ਸੀ ਸਾਡੇ ਕੋਲ ਕੋਈ ਵਸੀਲਾ ਨਹੀਂ ਹੈਗਾ ਸੀ ਅੰਮੀ 2-3 ਦਫ਼ਾ ਗਈ ਭਾਈ ਕੋਲ ਮੇਰੇ ਮਾਮੇ ਕੋਲ 1.5 ਕਨਾਲ ਤਕਰੀਬਨ ਅੰਮੀ ਦੇ ਨਾਮ ਦੀ ਜ਼ਮੀਨ ਸੀ ਜਿਹੜਾ ਕਿ ਮਾਮੇ ਨੇ ਸਮਝੋ ਕਿ ਆਪਣੇ ਨਾਮੇ ਲਵਾ ਲਈ ਸੀ ਅੰਮੀ ਕੋਲੋਂ ਠੀਕ ਹੈ ਨਾ ਭਾਈ ਦੂਜੀਆਂ ਭੈਣਾਂ ਨੇ ਮੈਨੂੰ ਆਖਿਆ ਦੇ ਛੱਡੀਏ ਤਾਂ ਤੂੰ ਵੀ ਦੇ ਛੱਡ ਅੰਮੀ ਨੇ ਆਖਿਆ ਚਲੋ ਕੋਈ ਗੱਲ ਨਹੀਂ ਜੇ ਅਗਰ ਤੂੰ ਇਸ ਗੱਲ 'ਚ ਰਾਜ਼ੀ ਹੈ ਵੇਖੋ ਭੈਣ ਨੇ ਕਿਤਨਾ ਸੋਚਿਆ ਅਤੇ ਭਰਾ ਕਿੰਨਾ ਕੁ ਅੱਗੋਂ ਸੋਚਦਾ ਪਿਆ ਸਮਝ ਆਈ ਨਾ ਮੈਨੂੰ ਮੇਰੀ ਗੱਲ ਬੜੀ ਕੌੜੀ ਲੱਗਦੀ ਹੈ ਮੇਰੀ ਵੀਡੀਓ ਵੇਖਦੇ ਹਨ ਮੇਰੇ ਮਲਵੇਰ ਵੀ ਮੇਰਾ ਮਾਮਾ ਵੀ ਸ਼ਾਇਦ ਵੇਖਦਾ ਤਾਂ ਬੜੀ ਕੌੜੀ ਲੱਗਦੀ ਗੱਲ ਲੇਕਿਨ ਜੋ ਆ ਗੱਲ ਹੱਕ ਸੱਚ ਦੀ ਹੋਵੇ ਨਾ ਉਹ ਜ਼ਰੂਰ ਕਰਨੀ ਚਾਹੀਦੀ ਹੈ ਅਤੇ ਲਿਹਾਜ਼ਾ ਪਬਲਿਕ ਨੂੰ ਮੇਰਾ ਮੈਸੇਜ ਹੈ ਕਿ ਭੈਣਾਂ ਨੂੰ ਕਦੀ ਵੀ ਦੁਖੀ ਨਾ ਕਰਿਆ ਬਿਲਕੁਲ ਅੱਲਾਹ ਤਾਲਾ ਨਾਰਾਜ਼ ਹੋ ਜਾਂਦਾ ਫਿਰ ਉਸ ਬੰਦੇ ਦੇ ਪੱਲੇ ਵੀ ਕੱਖ ਨਹੀਂ ਰਹਿੰਦਾ ਯਕੀਨ ਕਰੋ ਸਾਡੇ ਸਾਹਮਣੇ ਦੀਆਂ ਗੱਲਾਂ ਹਨ ਮਜ਼ੀਦ ਮੈਂ ਕੋਈ ਡਿਸਕਸ ਨਹੀਂ ਕਰਨਾ ਚਾਹੁੰਦਾ ਬਈ ਇਸ ਮੌਜੂ 'ਤੇ ਕੋਈ ਹੋਰ ਮਜ਼ੀਦ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦਾ ਇਤਨਾ ਹੀ ਮੈਸੇਜ ਦੇਣਾ ਚਾਹਾਂ ਕਿ ਭੈਣਾਂ ਦਾ ਹੱਕ ਉਹਨਾਂ ਨੂੰ ਦਿੱਤਾ ਕਰੋ ਹੋ ਸਕੇ ਤਾਂ ਆਪਣੇ ਕੋਲੋਂ ਹੀ ਉਹਨਾਂ ਨਾਲ ਤਾਵਨ ਕੀਤਾ ਕਰੋ ਅੱਲਾਹ ਪਾਕ ਬਹੁਤ ਰਾਜ਼ੀ ਹੁੰਦਾ ਜੇ ਮੈਨੂੰ ਤਾਂ ਸ਼ੁਕਰ ਹੈ ਰੱਬ ਦੀ ਜ਼ਾਤ ਪਾਕ ਦਾ ਅੱਲਾਹ ਪਾਕ ਦੀ ਬੜੀ ਕਰਮ ਨਵਾਜ਼ੀ ਹੈ ਸੋਹਣੇ ਰੱਬ ਦੀ ਜ਼ਾਤ ਪਾਕ ਦੀ ਇਹ ਅੱਲਾਹ ਪਾਕ ਇਹਨਾਂ ਦੀ ਵਜ੍ਹਾ ਤੋਂ ਮੇਰੇ 'ਤੇ ਖੁਆਰੇ ਰਾਜ਼ੀ ਆ ਠੀਕ ਹੈ ਨਾ ਹੋਰ ਮੇਰਾ ਕੋਈ ਕਮਾਲ ਨਹੀਂ ਹੈ ਕੋਈ ਮੇਰਾ ਐਸਾ ਅਮਲ ਨਹੀਂ ਹੈ ਕੋਈ ਮੈਂ ਨਮਾਜ਼ੀ ਪਰੇਜ਼ੀ ਹਾਜੀ ਕੋਈ ਨਹੀਂ ਆ ਨਮਾਜ਼ ਇੱਕ ਫਰਜ਼ ਹੈ ਔਰ ਮਤਲਬ ਹੈ ਕਿ ਬੰਦਾ ਹਰ ਬੰਦਾ ਜਿਹੜਾ ਮੁਸਲਮਾਨ ਸੋਚੇ ਨਾ
ਮਸਜਿਦਾਂ ਜਿਹੜੀਆਂ ਨਾ ਨਮਾਜ਼ੀਆਂ ਨਾਲ ਭਰੀਆਂ ਹੀ ਹੋਵੇ, ਲੇਕਿਨ ਹਰ ਕੋਈ ਸੋਚਦਾ ਨਹੀਂ ਹੈ, ਫਰਜ਼ ਨਹੀਂ ਸਮਝਦਾ, ਠੀਕ ਹੈ ਨਾ। ਅਤੇ ਮੈਂ ਤਾਂ ਬਸ ਉਹ ਇੱਕ ਫਰਜ਼ ਅਦਾ ਕਰਨਾ ਸੁਣੇ ਰੱਬ ਦੀ ਜ਼ਾਤ ਪਾਕ ਦਾ, ਔਰ ਮੈਂ ਕੋਈ ਐਡਾ ਖਾਸ ਅਮਲ ਨਹੀਂ ਹੈ, ਨਾ ਮੇਰਾ ਕੋਈ ਕਿਸੇ ਕਿਸਮ ਦਾ ਕੋਈ ਅਮਲ ਨਹੀਂ ਹੈ, ਨਾ ਹੀ ਕੋਈ ਐਸੀ ਮੇਰੀ ਨੇਕੀ ਹੈ। ਬਸ ਇਸ ਪੈਣਾ ਦੇ ਸਦਕਾ ਜੋ ਕਿ ਮੈਨੂੰ ਰੱਬ ਦੀ ਜ਼ਾਤ ਪਾਕ ਦਿੰਦਾ ਪਿਆ, ਮੇਰੇ ਉੱਤੇ ਮਿਹਰਬਾਨ ਹੈਗਾ, ਠੀਕ ਹੈ। ਤੁਸੀਂ ਵੀ ਜ਼ਰੂਰ ਪੈਣਾ ਦਾ ਸਾਥ ਦੇ ਕੇ ਵੇਖੋ, ਇਨਸ਼ਾਅੱਲਾ ਤਾਲਾ ਹਰ ਦੁੱਖ ਤਕਲੀਫ ਤੁਹਾਡੇ ਤੋਂ ਦੂਰ ਹੋ ਜਾਏਗੀ। ਚਲਦੇ ਹਾਂ ਘਰ, ਕੋਈ ਰੋਜ਼ੀ ਰੋਟੀ ਦਾ ਅਸੀਂ ਵਿਚਾਰ ਲਈਏ ਜਾ ਕੇ। ਅਤੇ ਦੁਪਹਿਰ ਹੋ ਗਈ ਸੀ, ਮੈਂ ਆਖਿਆ ਹੁਣ ਪਿਛਲੇ ਟਾਈਮ ਹੀ ਆ ਕੇ ਮਿਲਾਂਗਾ, ਕਿਉਂਕਿ ਰੋਜ਼ਾਨਾ ਉਹਨਾਂ ਨੂੰ ਨਗਦ ਦਿਹਾੜੀ ਦੇਣੀ ਪਾਉਂਦੀ ਹੈਗੀ, ਮਿਸਤਰੀਆਂ ਨੂੰ ਵੀ, ਮਜ਼ਦੂਰਾਂ ਨੂੰ ਵੀ। ਅੱਜ ਵੈਸੇ ਵੀ ਜੁੰਮੇ ਰਾਤ ਹੈ, ਲਾਸਟ ਦਿਨ ਹੁੰਦਾ ਹੈਗਾ, ਅਤੇ ਪਿਛਲੇ ਟਾਈਮ ਆ ਕੇ ਉਹਨਾਂ ਦੀ ਜਿਹੜੀ ਮਿਹਨਤ ਮਜ਼ਦੂਰੀ ਅੱਜ ਦੀ ਬਣਦੀ ਹੈ, ਕੋਈ ਕੱਲ੍ਹ ਦਾ 500-600 ਰਹਿੰਦਾ, ਉਹਨਾਂ ਦੀ ਕਲੀਅਰ ਕਰਕੇ ਉਹਨਾਂ ਨੂੰ ਟੋਰਾਂਗੇ, ਪਰਸੋਂ ਇਨਸ਼ਾਅੱਲਾ ਤਾਲਾ ਆ ਕੇ ਅਤੇ ਉਹਦੀ ਛੱਤ ਮੁਕੰਮਲ ਕਰਨਗੇ। ਅਤੇ ਮਜ਼ੀਦ ਇੱਕ ਦਿਹਾੜੀ ਹੋਰ ਲੱਗ ਜਾਵੇਗੀ, ਚਲੋ ਅੱਗੂ ਜਿਹੜਾ ਦਰਵਾਜ਼ੇ ਵਾਲਾ ਪਰਦਾ ਇਹਦਾ ਸਾਰਾ ਉਹ ਕਰਵਾ ਦੇਵਾਂਗੇ ਇਨਸ਼ਾਅੱਲਾ ਤਾਲਾ। ਬਸ ਸਾਰਾ ਦਿਨ ਇਸੇ ਕੰਮ 'ਚ ਮਸਰੂਫ ਹੈ, ਇਹਦੇ ਨਾਲ ਥੱਲੇ ਲੱਸ ਹੈ ਮਿੱਟੀ ਜਾਂ ਇੱਟਾਂ, ਕੋਈ ਤਾਂ ਇਹਨੇ ਰੁਕਣਾ ਹੈ, ਵਰਨਾ ਥੱਲੇ ਉਹਦੀ ਲੰਘ ਲੰਘ ਕੇ ਹਰ ਸ਼ਾਇਦ ਅਤੇ ਆਹ ਇੱਕ ਡੰਡਾ ਜਿਹਾ ਲਾਊ ਇੱਥੇ ਰੱਸੀਆਂ ਦਾ ਕੀ ਫਾਇਦਾ, ਇੱਥੇ ਤੱਕ ਅੱਛਾ, ਉੱਤੇ ਜਿਹੜਾ ਜਾਲ ਜਿਹਾ ਬਣਦਾ ਫਿਰ ਉੱਥੇ ਬਹੁਤ ਜ਼ਿਆਦਾ ਪਈਆਂ ਆਣਗੀਆਂ, ਉਹਦਾ ਅੱਗ ਲਾ ਕੇ ਸਾੜ ਹੀ ਦੇਣੀਆਂ, ਪਲਾਸਟਿਕ ਦੀਆਂ ਰੱਸੀਆਂ ਬਹੁਤ ਜ਼ਿਆਦਾ ਪਈਆਂ, ਉਹ ਰੋਪੜੀਆਂ ਦੇ ਕੋਲ। ਮਾਸ਼ਾਅੱਲਾ ਜੀ ਮਾਸ਼ਾਅੱਲਾ, ਬੜੀ ਗੱਲ ਹੈ, ਅੱਜ ਆ ਗਿਆ ਘਰ ਦਾ ਚੇਤਾ ਇਤਨੇ ਦਿਨਾਂ ਬਾਅਦ ਹੈ। ਆਹੋ ਰਾਤੀ ਕਮੈਂਟ ਆਇਆ ਹੋਇਆ ਬਈ ਸੁਮੈਰਾ ਕੋਈ ਬੱਚੀ ਤਾਂ ਨਹੀਂ ਹੈ, ਘਰ ਬੈਠੇ ਹਸਬੈਂਡ ਚਲੋ ਕੰਮ ਤੇ ਗਿਆ ਹੋਇਆ, ਘਰ ਤਾਂ ਬਵੇ ਹੁਣ ਵੱਲ ਹੈ। ਫੁੱਫੀ ਆਈ ਹੈ, ਫੁੱਫੀ ਤੂੰ ਸੁਣਿਆ, ਪੁੱਛਿਆ ਨੀ, ਹਾਂ ਸੁਣਾ ਫੁੱਫੀ ਵੱਲ। ਹਾਂ